1952 डवाडा और सुमिका कंपनी है इसकी। इटली से ईजाद हुई है, इधर हमारे शहर में आई है कबूला से। तकरीबन 6 मन इसमें गंदम पड़ती है, 20 to 25 मन थोड़ी पड़ती है। एक एकड़ पड़ती है, 10 to 12 हज़ार रुपये इसकी मजदूरी है। ਹਾਰਵੈਸਟਰ ਹੈ ਇਹ ਮਸ਼ੀਨੀ ਜ਼ਿੰਦਗੀ ਔਰ ਮਸ਼ੀਨੀ ਦੌਰ ਦੇ ਵਿੱਚ ਬਹੁਤ ਅੱਛੀ ਚੀਜ਼ ਹੈ। ਪਾਕਿਸਤਾਨ ਦੇ ਵਿੱਚ ਬੜੀ ਲੇਟ ਆਈ ਹੈ, ਸਾਡੇ ਏਰੀਆ ਵਿੱਚ ਸਭ ਤੋਂ ਲੇਟ ਆਈ ਹੈ ਤੇ ਇਹਦਾ ਬਹੁਤ ਅੱਛਾ ਫੰਕਸ਼ਨ ਹੈ ਔਰ ਇਹਦੀ ਜਿਹੜੀ ਕੁਆਲਿਟੀ ਹੈ ਔਰ ਸਿਸਟਮ ਹੈ ਔਰ ਮੌਸਮ ਦੀ ਜਿਹੜੀ ਹੈਗੀ ਹੈ ਖਰਾਬੀ ਤੇ ਉਹਦੇ ਵਿੱਚ ਬਹੁਤ ਅੱਛੀ ਚੀਜ਼ ਹੈਗੀ ਹੈ। ਇੱਕ ਖੂਬੀ ਹੈ ਕਿ ਟਾਈਮ ਦੀ ਬਹੁਤ ਜ਼ਿਆਦਾ ਬਚਤ ਹੈ। ਜਿਹੜੀ ਹਿਊਮਨ ਮੈਨ ਪਾਵਰ ਜਿਹੜਾ ਕੰਮ 3 ਦਿਨ ਦੇ ਵਿੱਚ ਕਰਦੀ ਸੀ ਉਹ 1 ਘੰਟੇ ਦੇ ਵਿੱਚ ਕਰ ਦਿੰਦੀ ਹੈ।